ਬਿਸਮਿਲਲਾਹਿਰਰਹਿਮਾਨਿਰਰਹੀਮ। ਤਮਾਮ ਦੇਖਣ ਔਰ ਸੁਣਨ ਵਾਲਿਆਂ ਨੂੰ ਅਸਲਾਮੁ ਅਲੈਕਮ। ਤੁਸੀਂ ਦੇਖ ਰਹੇ ਹੋ ਸਾਡਾ ਯੂਟਿਊਬ ਚੈਨਲ ਜੱਟ ਜ਼ਿਮੀਦਾਰ ਵਲੌਗ ਦੇ ਨਾਂ ਤੋਂ। ਔਰ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਧਾਨ ਦੀ ਫਸਲ ਵਰਾਇਟੀ ਹਾਈਬ੍ਰਿਡ LP 18 ਔਰ ਇਹਦੀ ਕਾਸ਼ ਤੋਂ ਲਾ ਕੇ ਅੱਜ ਤੱਕ ਦੀ ਮੁਕੰਮਲ ਡਿਟੇਲ ਜਿਹੜੀ ਗਾਏ ਬਗਾਏ ਮੈਂ ਸ਼ੇਅਰ ਕਰਦਾ ਰਿਹਾ ਆਪਣੇ ਭਾਈਆਂ ਨਾਲ, ਇਸ ਦੀ ਖੁਰਾਕ ਦੇ ਹਵਾਲੇ ਨਾਲ ਕਿ ਅਸੀਂ ਇਹਨੂੰ ਖੁਰਾਕ ਕਿਹੜੀ ਦਿੱਤੀ ਔਰ ਕਿੰਨੀ ਕਿੰਨੀ ਕਿਹੜੀ ਕਿਹੜੀ ਸਟੇਜ 'ਤੇ ਅਸੀਂ ਦਿੰਦੇ ਰਹੇ, ਠੀਕ ਹੈ। ਔਰ ਅੱਜ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਮੈਂ ਆਪਣੇ ਭਾਈਆਂ ਨਾਲ ਸ਼ੇਅਰ ਕਰਾਂ ਕਿ ਜਿਹੜੀ ਫਸਲ ਹੈ ਸਾਡੀ ਅੱਜ ਕਿੰਨੇ ਦਿਨ ਦੀ ਹੋ ਗਈ ਆ, ਠੀਕ ਹੈ, ਔਰ ਇਹਦੀ ਗਰੋਥ ਔਰ ਇਹਦਾ ਫਲ ਛਲ ਜਿਹੜਾ ਚੈੱਕ ਕਰਵਾਵਾਂ। ਔਰ ਮਾਸ਼ਾਅੱਲਾ ਟੋਟਲੀ ਜਿਹੜੀ ਹੈ ਨਿਸਰ ਗਈ ਹੈ, ਇਸ ਟਾਈਮ 100% ਨਿਸਰ ਚੁੱਕੀ ਹੈ, ਠੀਕ ਹੈ। ਔਰ ਬਾਕੀ ਕਮ ਅਜ਼ ਕਮ ਫਿਲਹਾਲ 15 ਤੋਂ 20 ਦਿਨ ਲੈਸ ਹੋਰ ਲੈ ਜਾਏਗੀ, 15 ਦਿਨ ਤਾਂ ਜਿਹੜੇ ਨੇ ਪੱਕੇ ਨੇ। ਔਰ ਮੈਂ ਦੱਸਣਾ ਜੇ ਕਿੰਨੇ ਦਿਨ ਦੀ ਸਾਡੀ ਵਰਾਇਟੀ ਹੋ ਗਈ ਹੈ, ਔਰ ਜਦੋਂ ਮੈਂ ਕਾਸ਼ਤ ਕੀਤੀ ਸੀ ਉਦੋਂ ਵੀ ਮੈਂ ਗੱਲ ਹਰ ਵੀਡੀਓ 'ਚ ਬਲਕਿ ਮੈਂ ਗੱਲ ਸ਼ੇਅਰ ਕਰਦਾ ਰਿਹਾ ਕਿ ਇਹ ਜਿਹੜੀ ਵਰਾਇਟੀ ਹੈਗੀ ਇਹ 100 ਦਿਨ ਤੋਂ ਉੱਪਰ ਦੀ। ਅਕਸਰ ਲੋਕ ਕਹਿੰਦੇ ਸਨ ਯਾਰ 90 ਦਿਨ ਜਾਂ 95 ਦਿਨ ਸ਼ਾਇਦ ਤਿਆਰ ਹੋ ਜਾਂਦੇ ਨੇ, ਲੇਕਿਨ ਜਦੋਂ ਮੈਂ ਪਹਿਲੇ ਦਿਨ ਕਾਸ਼ਤ ਅਸੀਂ ਕੀਤੇ ਸਨ ਉਦੋਂ ਨੇ ਮੈਂ ਕਿਹਾ ਸੀ ਕਿ ਜਿਹੜੀ ਸਾਡੀ ਵਰਾਇਟੀ ਹੈਗੀ ਆ ਜਾਂ ਇਹ ਜਿਹੜੀ ਵਰਾਇਟੀ LP 18 ਹੈਗੀ ਇਹ 100 ਦਿਨ ਤੋਂ ਉੱਪਰ ਜਿਹੜਾ ਟਾਈਮ ਹੈ ਇਹ ਲੈ ਜਾਂਦੀ ਹੈ। ਔਰ ਇਹ 25 ਅਪ੍ਰੈਲ 2024 ਨੂੰ ਅਸੀਂ ਕਾਸ਼ਤ ਕੀਤੀ ਸੀ ਔਰ ਅੱਜ 25 ਜੁਲਾਈ 2024 ਮਤਲਬ ਪੂਰੇ 90 ਦਿਨ 3 ਮਹੀਨੇ ਦੀ ਫਸਲ ਹੈ ਇਸ ਟਾਈਮ ਔਰ ਇਹ ਫੁੱਲ ਨਿਸਰ ਗਈ ਹੈ। 15 ਦਿਨ ਕਮ ਅਜ਼ ਕਮ 15 ਦਿਨ ਹੋਰ ਲੈ ਜਾਏਗੀ ਔਰ 90 'ਚ 15 ਪਾ ਦਿਓ ਤੁਸੀਂ ਤਾਂ 105 ਦਿਨ ਬਣਦੇ ਨੇ। 105 ਤੋਂ 110 ਲੈ ਸਕਦੀ, 105 ਤੋਂ 104 ਨਹੀਂ ਲੈ ਸਕਦੀ, ਮਤਲਬ 100 ਦਿਨ ਤੋਂ ਉੱਪਰ ਦੀ ਵਰਾਇਟੀ ਹੈਗੀ। ਔਰ ਇਹ ਵਰਾਇਟੀ ਬਿਹਤਰੀਨ ਹੈ, ਅੱਛੀ ਹੈਗੀ, ਐਵਰੇਜ ਦੇ ਹਵਾਲੇ ਨਾਲ ਇਹਦੇ 'ਚ ਕੋਈ ਸ਼ਕੋ ਸ਼ਬਾਤ ਵਾਲੀ ਗੱਲ ਨਹੀਂ ਹੈਗੀ ਕਿਉਂਕਿ ਅਸੀਂ ਸੈਕਿੰਡ ਟਾਈਮ ਕਾਸ਼ਤ ਕੀਤੇ ਨੇ। ਕੱਦ ਵੀ ਚੰਗਾ ਕਰਦੇ ਨੇ, ਗਰੋਥ ਵੀ ਚੰਗੀ, ਟਾਈਮ ਤਾਂ ਹੈ, ਫਿਰ ਟਾਈਮ 'ਚ ਕੋਈ ਸ਼ੱਕ ਨਹੀਂ, ਟਾਈਮ ਤਾਂ ਬਿਲਕੁਲ 3 ਮਹੀਨੇ ਤੋਂ ਉੱਪਰ ਲੈਂਦੇ ਨੇ, ਲੇਕਿਨ ਫਿਰ ਉਸ ਹਿਸਾਬ ਨਾਲ ਟਾਈਮ ਅਗਰ ਜ਼ਿਆਦਾ ਲੈਂਦੇ ਨੇ ਤਾਂ ਐਵਰੇਜ ਵੀ ਜਿਹੜੀ ਹੁੰਦੀ ਬਿਹਤਰੀਨ ਹੈਗੀ, ਐਵਰੇਜ 'ਚ ਵੀ ਕੋਈ ਸ਼ੱਕ ਜਿਹੜਾ ਨਹੀਂ ਹੈਗਾ। ਅਲਹਮਦੁਲਿਲਾ 100 ਮਣ ਉੱਪਰ ਜਿਹੜੇ ਨੇ ਇਹ ਨਿਕਲ ਜਾਂਦੇ ਨੇ ਔਰ ਮੈਂ ਆਪਣੇ ਭਾਈਆਂ ਨਾਲ ਇਨਸ਼ਾਅੱਲਾ ਸ਼ੇਅਰ ਵੀ ਕਰਾਂਗਾ ਟੋਟਲੀ। ਔਰ ਮੇਰੀ ਕੋਸ਼ਿਸ਼ ਵੀ ਇਹੀ ਹੈ ਕਿ ਹਰ ਫਸਲ ਨੂੰ ਕਾਸ਼ ਤੋਂ ਲੈ ਕੇ ਕਟਾਈ ਤੱਕ ਦੀ ਜਿਹੜੀ ਇਸਦੀ ਮੁਕੰਮਲ ਡਿਟੇਲ ਹੈ ਗਾਇਬ ਗਾਇਬ ਮੈਂ ਆਪਣੇ ਭਾਈਆਂ ਨਾਲ ਸ਼ੇਅਰ ਕਰਦਾ ਰਹਾਂ ਔਰ ਇਹਦਾ ਮੈਂ ਤੁਹਾਨੂੰ ਕੱਦ ਵੀ ਜਿਹੜਾ ਵਾ ਉਹ ਵੀ ਹੁਣ ਚੈੱਕ ਕਰਵਾ ਹੀ ਦਿੰਦਾ ਵੀ ਕਿੰਨਾ ਕੱਦ ਹੈ ਇਹਦਾ। ਇੰਚੀ ਟੇਪ ਵੀ ਮੈਂ ਅੱਜ ਨਾਲ ਹੀ ਲੈ ਕੇ ਆਇਆ ਹੋਇਆ। ਇਹ ਤੁਸੀਂ ਨੋਟ ਕਰ ਲਓ ਸਾਢੇ 5 ਫੁੱਟ ਇਹਦਾ ਕੱਦ ਦੇ ਇਸ ਟਾਈਮ ਜਿਹੜੇ ਬੂਟ ਹੈ ਉਸ ਤੋਂ ਕੋਈ ਘੱਟ ਵੀ ਹੋ ਸਕਦਾ, 5 ਫੁੱਟ ਤਾਂ ਮਾਮੂਲੀ ਕੱਦ ਦੇ ਨੇ ਇਹਨਾਂ ਦਾ। ਦੇਖ ਸਕਦੇ ਜੇ ਬੂਟ ਤੋਂ ਲੱਗ ਕੇ ਇਹ ਉੱਪਰ ਤੱਕ 5.5 ਫੁੱਟ ਦਾ ਤਨ ਬੂਟਾ ਹੈਗਾ ਹੈ ਜਿਹੜਾ, ਔਰ ਇਹ ਤੁਸੀਂ ਦੇਖ ਸਕਦੇ ਜੇ ਇਸ ਟਾਈਮ
ਉਸ ਕੱਦ ਜਿਹੜਾ ਵਾ ਕਮ ਸੇ ਕਮ ਜਿਹੜਾ 5 ਫੁੱਟ ਕਰ ਜਾਂਦੇ ਨੇ, ਵੱਧ ਵੀ ਕਰ ਜਾਂਦੇ ਨੇ ਕਿਸੇ ਜਗ੍ਹਾ 'ਤੇ, ਲੇਕਿਨ ਇਸ ਜਿਹੜੀ ਜਗ੍ਹਾ 'ਤੇ ਮੈਂ ਖੜ੍ਹਾ ਇੱਥੇ 5 ਫੁੱਟ ਕੱਦ, 5.5 ਫੁੱਟ ਇਸਦਾ ਕੱਦ ਹੈ। ਬਾਕੀ ਵਰਾਇਟੀ ਜਿਹੜੀ ਹੈ ਅੱਛੀ ਹੈ, ਮਾੜੀ ਵਰਾਇਟੀ ਨਹੀਂ ਕਾਸ਼ਤ ਕਰਨੀ ਚਾਹੀਦੀ, ਟਾਈਮ ਜ਼ਿਆਦਾ ਲੈਂਦੀ ਹੈ, ਲੇਕਿਨ ਐਵਰੇਜ ਔਰ ਉਸ ਦੇ ਵਿੱਚ ਆਣ ਕੇ ਇਨਸ਼ਾਅੱਲਾ ਤਾਲਾ ਇਹ ਸਾਰੀ ਕਮੀ ਬੇਸ਼ੀ ਜਿਹੜੀ ਆ ਇਹ ਪੂਰੀ ਕਰ ਦਿੰਦੀ ਆ। ਬਾਕੀ ਇਨਸ਼ਾਅੱਲਾ ਤਾਲਾ ਹੁਣ ਅਗਲੀ ਵੀਡੀਓ ਆਪਾਂ ਉਹਦੇ ਬਣਾਉਣੀ ਹੈ ਜਦੋਂ ਆਪਾਂ ਇਹਦੀ ਕਟਾਈ ਕੀਤੀ। ਬਾਕੀ ਦੁਆ ਮੈਂ ਯਾਦ ਰੱਖੀਏਗਾ, ਆਪਣਾ ਖਿਆਲ ਰੱਖੀਏਗਾ, ਅੱਲਾ ਨਿਗਹਿਬਾਨ।